चलो चलते हैं जी, फिर अस्ताना नु एक्सप्लोर करते हैं। ये देखते हैं अस्ताना शहर। छत्तीस सैंती मंजिला इस सोसाइटी दे थल्ले साडा होस्टल सीगा, फ्लैट्स होस्टल। ते हुण मैं इत्थों बाहर आ गया और हुण चलदे आ प्रेजिडेंशियल पैलेस वल, ते उह दिखाउने आ तुहानूं। ਇਹ ਹੈਗਾ ਜੀ ਪ੍ਰੈਜ਼ੀਡੈਂਟ ਦਾ ਪੈਲਸ, ਇੱਥੇ ਕਜ਼ਾਕਿਸਤਾਨ ਦੇ। ਅਤੇ ਅੰਦਰ ਨਹੀਂ ਇਹ ਅਲਾਓ ਕਰਦੇ, ਅਤੇ ਕਹਿੰਦੇ ਤੁਸੀਂ ਬਾਹਰੋਂ ਹੀ ਫੋਟੋਆਂ ਖਿੱਚ ਲਓ। ਔਰ ਆਹ ਕਜ਼ਾਕਿਸਤਾਨ ਦੇ ਪ੍ਰੈਜ਼ੀਡੈਂਟ ਦਾ ਇਹ ਪੈਲਸ ਹੈਗਾ ਅਸਤਾਨਾ ਦੇ ਵਿੱਚ। ਇੱਥੇ ਤੱਕ ਵੀ ਬਹੁਤ ਘੱਟ ਹੀ ਹੈ ਆਉਂਦੇ ਆ। ਤੋ ਅਸੀਂ ਇੱਕ ਹੋਰ ਹੈਗਾ ਮਿਊਜ਼ੀਅਮ, ਐਕਚੁਅਲੀ ਪ੍ਰੈਜ਼ੀਡੈਂਟ ਪੈਲਸ ਮਿਊਜ਼ੀਅਮ, ਉੱਥੇ ਜਾਣ ਦਿੰਦੇ ਆ। ਅਤੇ ਸਾਡੀ ਯੈਂਡਿਕਸ ਟੈਕਸੀ ਇੱਥੇ ਤੱਕ ਆ ਗਈ, ਅਤੇ ਫਿਰ ਅਸੀਂ ਉਹ ਮਿਲਟਰੀ ਵਾਲਿਆਂ ਨਾਲ ਗੱਲ ਕਰੀ ਕਿ ਜੇ ਸਾਨੂੰ ਅੰਦਰ ਅਲਾਓ ਕਰਦੇ ਆ ਤਾਂ ਅਸੀਂ ਦੇਖ ਲੈਂਦੇ ਹਾਂ। ਕਹਿੰਦਾ ਵੀ ਨਹੀਂ, ਤੁਸੀਂ ਬਾਹਰੋਂ ਫੋਟੋ ਵਗੈਰਾ ਦੇਖ ਲਓ। ਅਤੇ ਹੁਣ ਇਹੀ ਅਸੀਂ ਇੱਥੇ ਥੋੜ੍ਹੀ ਫੋਟੋਗ੍ਰਾਫੀ ਕਰਕੇ, ਔਰ ਯਾ ਆਈ ਐਮ ਕਮਿੰਗ। ਲਓ ਜੀ, ਬਹੁਤ ਸੋਹਣਾ ਬਣਿਆ ਇੱਥੇ ਪ੍ਰੈਜ਼ੀਡੈਂਟ ਦਾ ਮਹਿਲ ਕਜ਼ਾਕਿਸਤਾਨ ਦੇ ਵਿੱਚ ਅਸਤਾਨਾ 'ਚ। ਇਹ ਹੈਗਾ ਇਹਦਾ ਪੈਲਸ, ਪ੍ਰੈਜ਼ੀਡੈਂਟ ਪੈਲਸ। ਆਮ ਜਨਤਾ ਨੂੰ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ। ਇਹ ਵੀ ਸਾਰੀਆਂ ਬਿਲਡਿੰਗਾਂ ਹੈਗੀਆਂ ਔਰ ਇਹਨਾਂ ਨੇ ਕੋਈ ਰੋਕ ਟੋਕ ਨਹੀਂ ਕੀਤੀ। ਕਹਿੰਦੇ ਤੁਸੀਂ ਬਾਹਰੋਂ ਇੱਥੋਂ ਫੋਟੋ ਖਿੱਚ ਸਕਦੇ ਹੋ। ਅਤੇ ਉਹੀ ਕੁਛ ਕਰਕੇ ਹੁਣ ਅਸੀਂ ਇੱਥੋਂ ਚੱਲੇ ਹਾਂ ਹੋਰ ਬਾਕੀ ਦੇ ਮੋਨੂਮੈਂਟ ਦੇਖਣ ਵਾਸਤੇ। ਅੱਜ ਇੱਥੇ ਹੈਗਾ ਆ 33 ਡਿਗਰੀ ਟੈਂਪਰੇਚਰ। ਵੈਸੇ ਹਵਾ ਹੈਗੀ ਆ ਥੋੜ੍ਹੀ ਠੰਡੀ, ਬਟ ਫਿਰ ਵੀ ਧੁੱਪ ਲੱਗਦੀ ਆ। ਬੈਟਰਿਕ ਟਾਵਰ ਜਿਹੜਾ ਕੱਲ ਅਸੀਂ ਦੇਖਿਆ, ਦਿਸ ਇਸ ਇਹ ਹੈਗੀ ਜੀ ਅਬੂ ਨਸਰ ਮੋਸਕ। ਹਾਂ, ਨੂਰਸਤਾਨਾ ਵੀ ਕਹਿੰਦੇ ਆ। ਅਬੂ ਨਸਰ ਅਲ ਫਰਾਬੀ ਦੋ ਤਿੰਨ ਨਾਮ ਹੋਣੇ ਆ। ਅਸੀਂ ਹੁਣ ਪਹੁੰਚ ਗਏ ਹਾਂ ਇੱਥੇ ਅਬੂ ਨਸਰ ਅਲ ਫਰਾਬੀ ਮੋਸਕ ਦੇ ਕੋਲ। ਅਤੇ ਇੱਥੇ ਸਾਹਮਣੇ ਪੂਲ ਬਣਿਆ, ਇਹ ਹੈਗੀ ਆ ਮਸਜਿਦ।
नूरस्ताना मस्जिद भी कहते हैं। इस वे नमाज पढ़ी जा रही है तो इस करके शायद एंट्री नहीं होएगी इन्ने टाइम तक तुहानू दिखाने और नहाने का मजा लेंदे हुए बच्चे आए है असली जिंदगी। इत्थे मस्जिद दे बाहर अ कॉफी दा वेंडिंग मशीन लगी है 500 टेंगे दा तुसी स्कैन करके पेमेंट करो। इत्थे कैश भी है जिवें अपने गूगल पे हैगा ते तुसी अपनी कॉफी पी सकदे हो। लो जी फ्रूट ड्रिंक मिल जाती है इत्थे जब तक कोई रेस्टोरेंट चंगा खाना नहीं मिलता उदों तक इहदा आनंद लो। चैरी का जूस ठीक है। हुण कित्थे जाना कुछ खान शाह त्यार जगह दे नाम यादविंदर नूं याद है ते मेरा कम है थोड़ा बहुता कवर करना ठीक है जी। चलो हुण पहुंच गए असीं इत्थे नैशनल म्यूजियम ऑफ रिपब्लिक ऑफ कजाकिस्तान। इच कजाकिस्तान की हिस्टरी सारी संजो के रखी हुई है तो ये देखना बनता सी मोनूमेंट। असी बाकी मॉल वगैरह पिछे छड के पहला क्योंकि टाइमली बंद हो जाते तो इस करके इनू तरजीह दी है भी आह देख लीए पहला टाइम साढ़े को बाद काफ़ी हैगा आ। लो जी एंटर हो गए कजाक म्यूजियम दे विच इन्हां दा नैशनल बर्ड जिहड़ा हैगा आ ईगल कॉक जिहड़ा भी एक कजाकिस्तान दे प्रेसिडेंट नजरबेव एक फेमस वायलिनिस्ट है गाया उसके एक्सप्रेशन तो ही पता लगता है कि वह वायलिन बजा रहे हैं। ये कजाकिस्तान 1980 के झोपड़ियाँ मिली खुदाई के जड़िया नाल जुड़िया हुई सीगियाँ। लो जी ए लगता जिमें असी पुराने युग च पहुँच गए होंगे हाँ। देखो जानवर दियाँ खल देखो तरबूज ये हम सब्जियां की दुकान है ते इत्थे तरबूज ऐ टंगे आ सेल वास्ते ते एक करियाने की दुकान भी हैगी नाल
ਇਹ ਗੋਲਡਨ ਹਾਲ ਹੈ ਜੀ, ਇਹਦੇ ਵਾਸਤੇ ਅਸੀਂ 1200 ਟੰਗੇ ਵੱਧ ਟਿਕਟ ਦਿੱਤੀ ਹੈ। वाह, वाकई मजा आ गया। ये है जी वो गोल्डन मैन, ओनू रीकंस्ट्रक्ट किया इत्थे। ये सारे ही गोल्ड ही पहने उपरों थले तक। ये गोल्डन हॉल दे विच सारे आर्टिफिकेट्स जेडे हैगे आ वो गोल्ड दे ही आ। गोल्डन हॉल दे विच हुण उपर चले आ, उपरले फ्लोर ते भी कुछ हैगा या देखण नूं। ਇਹ ਸਰਮਾਟੀਅਨ ਲੀਡਰ ਹੈਗਾ ਆ, 5ਵੀਂ ਸ਼ਤਾਬਦੀ ਬਿਫੋਰ ਸੈਂਚਰੀ। ਇਹ ਗੋਲਡਨ ਮੈਨ ਹਾਲ ਨੰਬਰ 2 ਹੈ। ਤੋ ਸਾਰੀਆਂ ਡਰੈੱਸਾਂ ਇਹਨਾਂ ਦੀਆਂ ਗੋਲਡ ਦੇ ਨਾਲ ਜੜਿਤ ਦਿਖਾਈਆਂ ਗਈਆਂ। ईस्ट कजाकिस्तान तो उन्होंने आर्टिस्टिक रिकनस्ट्रक्शन की गई है, जिदा दे उदों इत्थे रहिंदे सीगे। हैगे सारे इधर दे मेन लीडर सीगे, 5वीं तो 8वीं सेंचुरी BC। ਇਹ ਇੱਕ 5ਵੀਂ ਅਤੇ 6ਵੀਂ ਸ਼ਤਾਬਦੀ ਬਿਫੋਰ ਸੈਂਚਰੀ ਇੱਕ ਨੋਬਲ ਲੇਡੀ ਦੀ ਆਰਟਿਸਟਿਕ ਰੀਕੰਸਟਰਕਸ਼ਨ ਕੀਤੀ ਹੈ ਉਹਦੀ ਡਰੈਸ ਦੀ। ਇਸ ਤਰ੍ਹਾਂ ਦਾ ਉਹਨਾਂ ਦਾ ਲਾਈਫ ਸਟਾਈਲ ਸੀਗਾ। ਉਹਦਾ ਸ਼ੀਸ਼ਾ ਦੇਖੋ, ਇਸ ਲੱਕੜੀ ਦੇ ਕੇਸ 'ਚ ਉਹਦਾ ਸ਼ੀਸ਼ਾ ਰੱਖਿਆ ਸੀ ਅਤੇ ਉਹਦੇ ਕੋਲ ਕੰਘੀ ਪਈ ਹੈ। ਇਹਨਾਂ ਦਾ ਕਲਚਰਲ ਹਾਲ ਹੈਗਾ ਆ, ਜਿਹਦੇ 'ਚ ਕਜ਼ਾਕਿਸਤਾਨ ਦਾ ਕਲਚਰ ਜਿਹੜਾ ਆ ਉਹ ਡਿਪਿਕਟ ਕੀਤਾ ਹੋਇਆ। ਕਾਰਪਟ ਬਣ ਰਹੀ ਆ, ਚੱਕੀਆਂ ਆਪਣੇ ਵਾਲੀਆਂ ਹੀ ਹੈਂਡ ਮਿਲ। ਅਤੇ ਇਹ ਸਾਹਮਣੇ ਇਹਨਾਂ ਦੇ
एक जगह दे उत्ते बैठन दा जिवें मजलिस गोल कारपेट दे विच सारा समान रखे या संदूक और वो बैठन दा ते थले बैठ के इदा टेबल दे आले दुआले बैठ के ते खाना खांदे आ ते इधर घोड़ा बन्ने आ। इनू युरती कहिंदे आ। ये डिस्पोजेबल एक होम हैगा जिहड़ा कि बड़ी जल्दी इनू इंस्टॉल किया जाता है ते जल्दी ही इकट्ठा कर लिया जाता है। सारी फैसिलिटीज इहदे विच प्रोवाइड होंदी आ। ਇੰਨਾ ਵੱਡਾ ਅਜੇ ਖਤਮ ਹੋਣ 'ਚ ਹੀ ਨਹੀਂ ਆਉਂਦਾ ਹੈਗਾ ਆ। ਸਾਡੀ ਫੋਨ ਦੀ ਬੈਟਰੀ ਖਤਮ ਹੁੰਦੀ ਜਾਂਦੀ ਆ ਪਰ ਹਾਲੇ ਵੀ ਉੱਪਰ ਇੱਕ ਦੋ ਫਲੋਰ ਪਏ ਆ। ਬਟ ਆਹ ਜਿਹੜਾ ਬਾਜ ਬਣਾਇਆ ਇਹ ਬੜਾ ਐਲੀਗੈਂਟ ਜਿਹਾ ਦਿਖਦਾ ਆ ਜੀ। ਹਾਲ ਆਫ ਫਾਈਨ ਆਰਟਸ ਤੇ ਮਿਊਜ਼ੀਅਮ ਦਾ ਟੂਰ ਸਾਡਾ ਹੋ ਗਿਆ ਖਤਮ ਅਤੇ ਹੁਣ ਚੱਲੇ ਹਾਂ ਅਸੀਂ ਵਾਪਸ ਥੱਲੇ ਨੂੰ। ਆਪਾਂ ਹੁਣੇ ਨੈਸ਼ਨਲ ਮਿਊਜ਼ੀਅਮ ਆਫ ਰਿਪਬਲਿਕ ਆਫ ਕਜ਼ਾਕਿਸਤਾਨ ਤੋਂ ਬਾਹਰ ਨਿਕਲੇ ਹਾਂ ਅਤੇ ਸਾਹਮਣੇ ਹੀ ਪੈਲੇਸ ਆਫ ਪੀਸ ਐਂਡ ਰੀਕੌਂਸੀਲੇਸ਼ਨ ਇਹ ਪਿਰਾਮਿਡ ਦੀ ਸ਼ੇਪ 'ਚ ਜਿਹੜਾ ਹੈਗਾ ਆ ਅਤੇ ਇਹ ਹਜ਼ਰਤ ਸੁਲਤਾਨ ਮੌਸਕ ਹੈਗੀ ਆ ਔਰ ਨਾਲ ਇਹ ਯੇਲੀ ਟਾਵਰ ਹੈਗਾ ਆ ਅਤੇ ਪਿੱਛੇ ਵਾਲ ਆਫ ਇੰਡੀਪੈਂਡੈਂਸ ਅਤੇ ਪਿੱਛੇ ਇੱਕ ਪੈਲਸ ਵੀ ਹੈਗਾ। ਇਹ ਸਾਰੇ ਮੋਨੂਮੈਂਟ ਇੱਥੇ ਇਕੱਠੇ ਇੱਕੋ ਜਗ੍ਹਾ 'ਤੇ ਹੈਗੇ ਆ। ਜਸਟ ਇਹ ਸਟੋਨ ਥਰੋ ਡਿਸਟੈਂਸ 'ਤੇ ਇਹ ਹੈਗੇ ਆ ਮਿਊਜ਼ੀਅਮ ਦੇ ਸਾਹਮਣੇ ਅਤੇ ਹੁਣ ਦੇਖਦੇ ਹਾਂ ਵਾਰੋ ਵਾਰੀ। ਹਾਂਜੀ ਇੱਥੇ ਕੈਫੇ 'ਚ ਬੈਠੇ ਹਾਂ ਥੋੜ੍ਹਾ ਜਿਹਾ ਕੁ ਨਾਸ਼ਤਾ ਕਰ ਲਈਏ ਅਤੇ ਇੱਥੇ ਅਸੀਂ ਲਏ ਆ ਦੋ ਕ੍ਰੇਸੈਂਟ ਅਤੇ ਨਾਲ ਬਟਰ ਮਿਲਕ ਇੱਕ ਸੈੱਟ ਦਾ 1,550 ਟੈਂਗੇ। ਹੁਣ ਰੁਪਈਏ ਬਣਾ ਲਿਓ ਬਣ ਜਾਂਦੇ ਆ ਸ਼ਾਇਦ 400-500। ਹਾਂ ਇੱਦਾਂ ਹੀ ਹੈ। ਹੁਣ ਜੇ ਬਾਹਰ ਕਜ਼ਾਕਿਸਤਾਨ 'ਚ ਘੁੰਮਣਾ ਤਾਂ ਫਿਰ ਇੰਨਾ ਕੁ ਤਾਂ ਕਰਨਾ ਹੀ ਪਊ। ਚਲੋ ਜੀ ਕਰੀਏ ਸ਼ੁਰੂ ਫਿਰ। ਕਜ਼ਾਕਿਸਤਾਨ ਦੇ ਸੋਹਣੇ ਪਾਰਕਾਂ ਦੇ ਵਿੱਚੋਂ ਦੀ ਘੁੰਮਦੇ ਹੋਏ ਅਤੇ ਆਹ ਤੁਹਾਡੇ ਸਾਹਮਣੇ ਯੇਲੀ ਮੋਨੂਮੈਂਟ। ਇਹ ਬਿਲਕੁਲ ਉਹਦੇ ਸਾਹਮਣੇ ਹੈਗਾ ਆ ਨੈਸ਼ਨਲ ਮਿਊਜ਼ੀਅਮ ਆਫ ਕਜ਼ਾਕਿਸਤਾਨ ਅਤੇ ਇਹਦੇ ਨਾਲ ਹੀ ਇੱਕ ਹਜ਼ਰਤ ਸੁਲਤਾਨ ਮਸਜਿਦ ਹੈਗੀ ਹੈ ਉਹ ਆਪਾਂ ਨਹੀਂ ਗਏ ਦੇਖਣ ਅਤੇ ਇਹਦੇ ਸਾਹਮਣੇ ਇੱਥੇ ਇਸ ਪਾਰਕ 'ਚੋਂ ਹੁਣ ਆਪਾਂ ਜਾ ਰਹੇ ਹਾਂ ਪੈਲਸ ਆਫ ਪੀਸ ਰੀਕੌਂਸੀਲੇਸ਼ਨ। ਇਹ ਬਿਲਡਿੰਗ ਮਿਸਰ ਦੇ ਪਿਰਾਮਿਡ ਵਾਂਗੂ ਬਣੀ ਆ। ਆਹ ਇਹ ਬਿਲਡਿੰਗ ਹੈ ਦੇਖਦੇ ਹਾਂ ਹੁਣ ਖੁੱਲ੍ਹੀ ਹੈ ਜਾਂ ਨਹੀਂ ਕਿਉਂਕਿ ਇਸ ਵੇਲੇ ਆ ਜਿਹੜੀ ਧੁੱਪ ਹੈਗੀ ਹੈ ਸੂਰਜ ਦੀ ਇਹ ਜਿਵੇਂ ਸਾਡੇ ਉੱਥੇ 5 ਵਜੇ ਜੇ ਟਾਈਮ ਹੁੰਦੀ ਆ 5-4:30 ਵਜੇ ਆ ਸਾਹਮਣੇ ਮੈਂ ਮੋਬਾਈਲ ਦੇ ਵਿੱਚ ਵੀ ਦਿਖਾ ਰਿਹਾ ਸੂਰਜ ਅਤੇ ਪਰ ਇਸ ਵੇਲੇ ਇਹ ਟਾਈਮ ਹੈਗੇ ਆ ਰਾਤ ਦੇ 8:45 ਆ 7:45 ਔਰ ਇਹ ਸਾਨੂੰ ਘੱਟੋ ਘੱਟ 25-27 ਡਿਗਰੀ ਟੈਂਪਰੇਚਰ ਸਾਨੂੰ ਮਹਿਸੂਸ ਹੋ ਰਿਹਾ। ਸੋ ਇੱਦਾਂ ਦਾ ਹੀ ਕੁਛ ਸੀਨ ਹੈਗਾ ਆ। ਤੁਰਦੇ ਤੁਰਦੇ ਆ ਇੱਕ ਦਰਖਤ 'ਤੇ ਮੇਰੀ ਨਜ਼ਰ ਗਈ ਇਹ ਐਂ ਲੱਗਿਆ ਜਿਵੇਂ ਫੁੱਲ ਲੱਗੇ ਆ ਲਾਲ ਪਰ ਇਹਦੇ ਪੱਤੇ ਹੀ ਇੰਨੇ ਕਮਾਲ ਦੇ ਹੈਗੇ ਆ ਕਿ ਪੱਤਿਆਂ ਦੇ ਸਿਰੇ
ਇਹਦੇ ਲਾਲ ਹੋ ਜਾਂਦੇ ਆ ਔਰ ਇਹ ਦੂਰੋਂ ਐਂ ਭੁਲੇਖਾ ਪਾਉਂਦੇ ਆ ਵੀ ਜਿਵੇਂ ਇਹਨੂੰ ਲਾਲ ਫੁੱਲ ਲੱਗੇ ਆ। ਤਾਂ ਅਲੱਗ ਅਲੱਗ ਰੀਜਨ ਦੇ ਵਿੱਚ ਅਲੱਗ ਅਲੱਗ ਬਨਸਪਤੀ ਹੈਗੀ ਆ ਅਤੇ ਇਹੀ ਘੁੰਮਣ ਦਾ ਆਨੰਦ ਆਉਂਦਾ ਆ ਅਲੱਗ ਚੀਜ਼ਾਂ ਦੇਖਣ ਦਾ ਕਿ ਇੱਧਰ ਸਾਰੀਆਂ ਇਹਦੀਆਂ ਜਗ੍ਹਾ ਇੱਕੋ ਹੀ ਜਗ੍ਹਾ 'ਤੇ ਹੈਗੀਆਂ। ਇੱਕ ਆਹ ਦਾ ਸਾਹਮਣੇ ਇੱਥੋਂ ਦੀ ਸਭ ਤੋਂ ਵੱਡੀ ਸਕਾਈ ਸਕ੍ਰੈਪਰ ਆਹ ਬਿਲਡਿੰਗ ਹੈਗੀ ਆ, ਇਹ ਮੈਕਸੀਮਮ ਹਾਈਟ ਹੈ ਇਹਦੀ ਔਰ ਇਹਦੇ ਨਾਲ ਆਹ ਇਹ ਹੈਗਾ ਜੀ ਪ੍ਰੈਜ਼ੀਡੈਂਟ ਪੈਲਸ। ਇਸ ਵੇਲੇ ਤੁਹਾਨੂੰ ਸ਼ਾਇਦ ਸਹੀ ਨਾ ਦਿਖ ਰਿਹਾ ਹੋਵੇ ਕਿਉਂਕਿ ਸਾਹਮਣੇ ਸੂਰਜ ਹੈਗਾ ਆ। ਆਹ ਗੁੰਬਦ ਦਿਖਾ ਦਿੰਦਾ, ਇਹ ਪ੍ਰੈਜ਼ੀਡੈਂਟ ਪੈਲਸ ਦਾ ਹੈਗਾ ਅਤੇ ਜਿਹੜਾ ਅਸੀਂ ਕੱਲ੍ਹ ਦੇਖਿਆ ਸੀਗਾ ਉਹ ਇਹਦੇ ਨਾਲ ਜਿਹੜੀ ਬੋਲ ਨਜ਼ਰ ਆ ਰਹੀ ਹੈ ਇਹ ਹੈਗਾ ਬੈਤਰਿਕ ਟਾਵਰ। ਹੁਣ ਤੁਹਾਨੂੰ ਮੈਂ ਦਿਖਾਉਂਦਾ ਕਿ ਇਹਦਾ ਜੇ ਉੱਪਰ ਪੈਲਸ ਆਫ ਪੀਸ ਦਾ ਜੇ ਗੇਟ ਨਹੀਂ ਸਾਨੂੰ ਮਿਲਿਆ ਤਾਂ ਇਹਦਾ ਰਾਹ ਕਿੱਥੇ ਆ। ਤਾਂ ਇਹਦਾ ਰਾਹ ਹੁਣ ਮੈਂ ਤੁਹਾਨੂੰ ਦਿਖਾਉਂਦਾ ਕਿ ਥੱਲੇ ਇੱਕ ਸੜਕ ਜਾ ਰਹੀ ਹੈ ਔਰ ਦੂਜੇ ਪਾਸੋਂ ਨਿਕਲ ਰਹੀ ਸੀਗੀ। ਤਾਂ 100% ਉਹ ਸਾਹਮਣੇ ਇਸ ਸੜਕ ਦੇ ਵਿੱਚੋਂ ਦੀ ਸਾਨੂੰ ਥੱਲੇ ਜਾਣਾ ਆ ਅਤੇ ਉੱਥੋਂ ਫਿਰ ਇਹਦਾ ਬਾਏ ਲਿਫਟ ਜਾਂ ਸਟੇਅਰ ਉੱਪਰ ਪਹੁੰਚਣ ਦਾ ਰਸਤਾ ਹੋਣਾ ਆ। ਸਾਡੇ ਕੋਲ ਕਿਉਂਕਿ ਟਾਈਮ ਸੀਗਾ, ਅਸੀਂ ਰਾਤ ਨੂੰ 3 ਵਜੇ ਫਲਾਈਟ ਫੜਨੀ ਆ, ਤਾਂ ਇਸ ਕਰਕੇ ਅਸੀਂ ਇਹ ਸੋਚਿਆ ਕਿ ਚਲੋ ਨਾਲ ਇਹਨੂੰ ਵੀ ਘੁੰਮ ਲਈਏ, ਟਾਈਮ ਹੈਗਾ ਆ। ਤਾਂ ਜੇ ਹੁਣ ਥੱਲੇ ਸਾਨੂੰ ਖੁੱਲ੍ਹਾ ਮਿਲ ਗਿਆ ਤਾਂ ਅਸੀਂ ਦੇਖ ਲਵਾਂਗੇ।